ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੇ ਚੈਨਲ 'ਤੇ। ਆਸ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਬੈਕ ਚੇਨ ਸਟਿਚ ਬਣਾਉਣੀ ਸਿਖਾਵਾਂਗੇ। ਉਸ ਵਾਸਤੇ ਆਪਾਂ ਨੇ ਛੋਟਾ ਜਿਹਾ ਟਾਂਕਾ ਲੈ ਲੈਣਾ। ਫਿਰ ਆਪਾਂ ਥੋੜ੍ਹੀ ਜਿਹੀ ਦੂਰੀ ਤੋਂ ਸੂਈ ਬਾਹਰ ਕੱਢ ਲੈਣੀ ਆ। ਉੱਪਰ ਸੂਈ ਕੱਢਣ ਤੋਂ ਬਾਅਦ ਆਪਾਂ ਜਿਹੜਾ ਛੋਟਾ ਜਿਹਾ ਟਾਂਕਾ ਲਿਆ ਉਸ ਦੇ ਵਿੱਚ ਦੀ ਸੂਈ ਕੱਢ ਕੇ ਜਿੱਥੋਂ ਆਪਾਂ ਪਹਿਲਾਂ ਟਾਂਕਾ ਬਾਹਰ ਕੱਢਿਆ ਉੱਥੋਂ ਦੀ ਸੂਈ ਨੂੰ ਅੰਦਰ ਲੈ ਜਾਣਾ। ਫਿਰ ਆਪਾਂ ਥੋੜ੍ਹੀ ਜਿਹੀ ਦੂਰੀ ਤੋਂ ਸੂਈ ਨੂੰ ਬਾਹਰ ਕੱਢਣਾ ਅਤੇ ਇਸ ਦੇ ਵਿੱਚ ਦੀ ਇਸ ਤਰੀਕੇ ਨਾਲ ਆਪਾਂ ਕੱਢ ਕੇ ਸੂਈ ਨੂੰ ਫਿਰ ਹੇਠਾਂ ਲੈ ਜਾਣਾ। ਇੱਦਾਂ ਹੀ ਰਿਪੀਟ ਕਰਨਾ। ਇਹ ਬੈਕ ਚੇਨ ਸਟਿਚ ਤਿਆਰ ਹੋ ਜਾਂਦੀ ਆ। ਇੱਕ ਆਪਾਂ ਸਭ ਤੋਂ ਫਸਟ ਵੀਡੀਓ ਪਾਈ ਸੀ ਜਿਹੜੀ, ਉਹਦੇ ਵਿੱਚ ਚੇਨ ਸਟਿਚ ਬਣਾਉਣੀ ਸਿਖਾਈ ਸੀ। ਇਹ ਦੇਖਣ ਵਿੱਚ ਉਵੇਂ ਲੱਗਦੀ ਆ, ਪਰ ਉਹ ਚੇਨ ਸਟਿਚ ਹੁੰਦੀ ਹੈ ਜਿਹੜੀ, ਉਹ ਜੇ ਇੱਕ ਵਾਰ ਸੂਈ 'ਚੋਂ ਧਾਗਾ ਨਿਕਲ ਜੇ ਉੱਧੜ ਜਾਂਦੀ ਆ। ਇਸ ਤਰ੍ਹਾਂ ਬਣਾਈ ਹੋਈ ਚੇਨ ਵਰਕ ਕਦੇ ਵੀ ਖ਼ਰਾਬ ਨਹੀਂ ਹੁੰਦਾ, ਇਹ ਉੱਧੜਦੀ ਨਹੀਂ ਹੈਗੀ। ਆਪਾਂ ਇਸ ਤਰੀਕੇ ਨਾਲ ਆਪਣੇ ਸੂਟ ਵਧੀਆ ਸੋਹਣੇ ਸੋਹਣੇ ਤਿਆਰ ਕਰ ਸਕਦੇ ਹਾਂ। ਆਪਾਂ ਕਾਫੀ ਵੀਡੀਓ ਪਾਈਆਂ ਨੇ ਨੀਡਲ ਸਟਿਚ ਦੀਆਂ। ਹੁਣ ਆਪਣੇ ਕੋਲ 2 ਕੁ ਸਟਿਚਿਸ ਹੋਰ ਹਜੇ ਪਾਵਾਂਗੇ ਨੀਡਲ ਵਰਕ ਦੀਆਂ। ਫਿਰ ਆਪਾਂ ਆਰੀ ਵਰਕ ਦੀਆਂ ਵੀਡੀਓ ਪਾਵਾਂਗੇ, ਮਸ਼ੀਨ ਵਰਕ ਦੀਆਂ ਵੀਡੀਓ ਵੀ ਪਾਵਾਂਗੇ। ਸੋ ਜੇ ਤੁਹਾਨੂੰ ਇੰਟਰਸਟ ਆ ਤਾਂ ਆਪਣੇ ਇਸ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਚੈਨਲ 'ਤੇ ਪਹਿਲੀ ਵਾਰ ਆਏ ਹੋ ਤਾਂ ਬੈਲ ਆਈਕਨ ਵੀ ਪ੍ਰੈਸ ਕਰ ਲਿਓ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਇਸੇ ਤਰ੍ਹਾਂ ਆਪਾਂ ਸਾਰੀ ਅੰਬਰੇਲਾ ਨੂੰ ਕਵਰ ਕਰ ਲੈਣਾ ਗਾ ਇਸ ਸਟਿਚ ਨਾਲ। ਬੈਕ ਚੇਨ ਸਟਿਚ ਬਣਾਉਣ ਤੋਂ ਬਾਅਦ ਆਪਾਂ ਫਿਰ ਅਲੱਗ ਕਲਰ ਦੇ ਥਰੈਡ ਨਾਲ ਇਸ ਦੇ ਵਿੱਚ ਬੈਕ ਸਟਿਚ ਫਿਲ ਕਰਾਂਗੇ। ਉਸ ਦੇ ਨਾਲ ਇਸ ਦੀ ਲੁੱਕ ਬਹੁਤ ਵਧੀਆ ਬਣ ਜਾਂਦੀ ਆ। ਸੋ ਇਸ ਤਰ੍ਹਾਂ ਤਿਆਰ ਕਰਕੇ ਆਪਾਂ ਆਪਣੇ ਸੂਟ ਵੀ ਰੈਡੀ ਕਰ ਸਕਦੇ ਹਾਂ। ਵੀਡੀਓ ਨੂੰ ਲਾਸਟ ਤੱਕ ਦੇਖਿਓ। ਜੇ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ।